बाहर हो जाओ, दुकान सही। ही है इतने खलो के दसो तेन नहीं आते मैं इधर नु मुंह यार बहुत ज्यादा कैंट तेरी गल भाई कोई तोड़ दी एडवर्टाइजमेंट फनी कंटेंट। हेलो गाइस स्वागत है अपने यूट्यूब चैनल पे जिदा नाम है रिएक्ट हब। आओ दिल दा नी माड़ा मेरा सिद्धू मूसे वाला, आओ सिद्धू मूसे वाला देख आग किन्नी ने तेरा जवान जूदा मेरा खामी। Guess who's back, वायरल कर दो रातों रात यार चाहन वाले इन्ने कह गए भाई दे एक दिन दे विच एक दिन भी बहुत वाद है जे ट्रेंडिंग दे विच लेके आना होवे हैशटैग पता लग जाए उस धाकड़ दे फैन भैन भरा जिहड़े चाहन वाले ने सारे धाकड़ ही ने ठीक है सपोर्ट करन दे जरूर वीडियो चेक करो जे उधर देखने चाहे उधर देख सकते हो ठीक है जे साडे नाल एंजॉय करनी है तो साडे नाल कर सकते हो बाकी ज्यादा गल्लां नहीं करदे वधदे आ वीडियो वल स्टे ट्यून कर दिए शुरू लेट्स सी। अस्सलाम वालेकुम जी। वालेकुम सलाम। हाँ जी भाई की चाहिए ताड़े कोल की है भाई साढ़े को भाई है अपना कंबल है ने रजाइया है ने विक्की दिया रजाइया ने गद्दे है तकिए है सराने है तौलिए है ते बेडां दे उत्ते कोशिश करने वास्ते भी है साढ़े को। इस तो पहला कि होटल च भी काम किया मैन्यू दसन डे वेटर रहे हो पहला नहीं भाई साड़ी जॉब हैगी ना फिर गाहक नूं सारा दसना होंगे तुसी दसो की लैना है जिवें लड़ रहे हैं इदा डीलिंग से कोई नहीं करता की लैना है भाई असीं लाहौरी है ना फिर लाहौर तुहानूं पता जिंदा दिल शहर है लाहौर नहीं वेख्या जम्मी नहीं बिल्कुल नहीं वो तो चलो पूरा पाकिस्तान दुनिया जानती है लाहौर बिग सिटी हैगी भाजी ਇੱਥੇ ਤੁਹਾਨੂੰ ਹਰ ਸ਼ੈ ਮਿਲੇਗੀ ਸੱਜਣ ਵੀ ਮਿਲੇਗਾ ਦੋਸਤ ਵੀ ਮਿਲੇਗਾ ਕੁਲਫੇ ਨੂੰ ਦਿਲ ਕਰ ਰਿਹਾ ਮੇਰਾ ਉਹ ਬਾਬੇ ਬੁੱਲੇ ਸ਼ਾਹ ਦੀ ਨਗਰੀ ਕਸੂਰ ਕੁਲਫਾ ਉੱਥੋਂ ਦਾ ਮਸ਼ਹੂਰ ਹੈਗਾ ਤੁਸੀਂ ਤਾਂ ਕਹਿੰਦੇ ਇੱਥੇ ਸਾਰਾ ਕੁਛ ਮਿਲੇਗਾ ਇੱਥੇ ਲੱਸੀਆਂ ਭਲਵਾਨ ਜੀ ਤੁਸੀਂ ਦੱਸੋ ਕੀ ਲੈਣਾ ਹੈਗਾ ਬਸ ਭੈਣ ਕੀ ਤੁਸੀਂ ਤਾਂ ਲੱਗਦਾ ਮੈਂ ਸਿਰ ਮੋਢੇ 'ਤੇ ਚਾਦਰ ਰੱਖੀ ਹੈ ਪਰਦੇਸੀ ਲੱਗਦੇ ਹੋ ਹਾਂਜੀ ਬੇਲਚਾ ਕਿੱਥੇ ਹੈਗਾ ਤੁਹਾਡਾ ਇੱਦਾਂ ਦੇ ਹੀ ਹੁੰਦੇ ਨੇ ਨਾ ਬੰਦੇ ਭਾਅ ਜੀ ਸਵੇਰ ਦੀ ਮੇਰੀ ਬਿਲਕੁਲ ਕੰਮ ਨਹੀਂ ਲੱਗਾ ਤੇ ਆ ਬੇਲਚਾ ਦੇਖ ਲਓ ਤੇ ਮੈਂ ਕੁਛ ਨਹੀਂ ਹੈਗਾ ਇੱਥੇ ਲੋਕ ਫਰਾਡ ਵੀ ਕਰਦੇ ਨੇ ਇੰਜ ਕਰਦੇ ਹੋਣਗੇ ਜਿਨ੍ਹਾਂ ਦੀਆਂ ਨੀਤਾਂ ਨਹੀਂ ਸਹੀ ਇਸ ਤੇ ਭਾਵੇਂ ਮਿਹਨਤ ਮਜ਼ਦੂਰੀ ਕਰਦੇ ਕਰਨੀ ਚਾਹੀਦੀ ਹੈ ਭਾਈ ਮਿਹਨਤ ਮਜ਼ਦੂਰੀ 'ਚ ਕੋਈ ਮਿਹਨਾ ਨਹੀਂ ਹੈਗਾ ਭਾਵੇਂ ਨਾਲੀ ਸਾਫ਼ ਕਰੋ ਆਪਣੇ ਬੱਚਿਆਂ ਦਾ ਰਿਜ਼ਕ ਕਮਾਓ ਹਾਂਜੀ ਮਿਹਨਤ 'ਚ ਕੋਈ ਮਿਹਨਾ ਨਹੀਂ ਹੈਗਾ ਪਲੇਟਾਂ ਧੋਵੋ ਭਾਵੇਂ ਇਹਨਾਂ ਕੰਮਾਂ ਤੋਂ ਇਲਾਵਾ ਹੋਰ ਅੱਛਾ ਕੋਈ ਕੰਮ ਨਹੀਂ ਤੁਹਾਡੇ ਕੋਲ ਨਹੀਂ ਜੋ ਲੱਭਦਾ ਉਹੀ ਕਰਨਾ ਨਾ ਭਾਵੇਂ ਬਾਹਰ ਹੋ ਜਾਓ ਦੁਕਾਨ ਹੈਗੀ ਹੈ ਇੱਥੇ ਖਲੋ ਕੇ ਦੱਸੋ ਤੁਹਾਨੂੰ ਕੀ ਚਾਹੀਦਾ ਦੱਸੋ ਬਸ ਭਾਈ ਕੀ ਦੱਸਣਾ ਵਾ ਕੀ ਹੋਇਆ ਕੋਈ ਦੱਸਣ ਵਾਲੀ ਗੱਲ ਨਹੀਂ ਹੈਗੀ ਤੇ ਫਿਰ ਜਾਓ ਭਾਈ ਦੇ ਘਰ ਗਏ ਸੀ ਅਸੀਂ ਵੱਡੇ ਭਾਈ ਦੇ ਹਾਂਜੀ ਸਰਦੀਆਂ ਹੈਗੀਆਂ ਵਾ ਸਰਦੀਆਂ ਭਾਈ ਸਾਰਿਆਂ ਵਾਸਤੇ ਹੈਗਾ ਕਿ ਤੁਹਾਡੇ ਇਕੱਲੇ ਵਾਸਤੇ ਪੂਰੀ ਦੁਨੀਆ 'ਤੇ ਹੀ ਠੰਡ ਜਿਹੜੀ ਹੈਗੀ ਦਸੰਬਰ ਦਾ ਮਹੀਨਾ ਤੁਹਾਨੂੰ ਪਤਾ ਹੈ ਅਤੇ ਉਹ ਰਾਤ ਰਹਿ ਪਏ ਬੱਚੇ ਕਹਿੰਦੇ ਜ਼ੇਦ ਕਰਨ ਲੱਗ ਗਏ ਵੀ ਅਸੀਂ ਇੰਨਾ ਵੱਲ ਰਾਤ ਰਹਿਣੀ ਆ ਅੱਛਾ ਅਤੇ ਉਹ ਰਜ਼ਾਈਆਂ ਭਾਈ ਨੂੰ ਉਹਨਾਂ ਨੇ ਐਡੀਆਂ ਮਾੜੀਆਂ ਦਿੱਤੀਆਂ ਸਾਨੂੰ ਜਿਹੜੇ ਅੱਛੀਆਂ ਚੀਜ਼ਾਂ ਸੀ ਉਹ ਆਪਣੇ ਕੰਬਲ ਸ਼ੰਬਲ ਅੱਛੇ ਜਿਹੜੇ ਸੀ ਉਹ ਆਪ ਲੈ ਲਏ ਸਾਰੀ ਰਾਤ ਅਸੀਂ ਠਰਦੇ ਰਹੇ ਸਰਦੀ ਦੇ ਵਿੱਚ ਕੋਈ ਗੱਲ ਨਹੀਂ ਭਾਜੀ ਰਜ਼ਾਈ ਦਾ ਕਿਹੜਾ ਮਸਲਾ ਹੈਗਾ ਉਹ ਕਿਹੜਾ ਵਿੱਚੋਂ ਤੁਹਾਨੂੰ ਕੋਈ ਚਿੱਤਰ ਮਾਰ ਰਿਹਾ ਉੱਤੇ ਲੈ ਕੇ ਬੰਦੇ ਰਾਤ ਹੀ ਕੱਢਣੀ ਹੁੰਦੀ ਹੈ ਜਿਹਦੇ ਘਰ ਮਹਿਮਾਨ ਜਾਵੇ ਉਹਨਾਂ ਨੂੰ ਮਜਬੂਰ ਤਾਂ ਨਹੀਂ ਕਰੀਦਾ ਨਹੀਂ ਨਹੀਂ ਪੂਰੀ ਤਾਂ ਹੋਵੇ ਨਾ ਭਾਈ ਰਜ਼ਾਈ ਮੈਂ ਮੂੰਹ 'ਤੇ ਲੈਂਦਾ ਸੀ ਅਤੇ ਪੈਰ ਨੰਗੇ ਪੈਰਾਂ 'ਤੇ ਲੈਂਦਾ ਸੀ ਅਤੇ ਮੂੰਹ ਨੰਗਾ ਹੋ ਜਾਂਦਾ ਸੀ ਅਤੇ ਰਜ਼ਾਈ ਤਾਂ ਪੂਰੀ ਦੇਵੇ ਨਾ ਮਹਿਮਾਨ ਅਤੇ ਤੁਸੀਂ ਜੁਰਾਬਾਂ ਲੰਮੀਆਂ ਪਾ ਲੈਣੀਆਂ ਰਜ਼ਾਈਆਂ ਭਾਈ ਉਹਨਾਂ ਦੀਆਂ ਨਾ ਛੋਟੀਆਂ ਸੀ ਅਤੇ ਮੈਨੂੰ ਆਦਤ ਹੈਗੀ ਹੈ ਮੈਂ ਨਾ ਦੋਵੇਂ ਸਾਈਡਾਂ ਤੋਂ ਰਜ਼ਾਈ ਭੰਨ ਕੇ ਇਸ ਤਰ੍ਹਾਂ ਨਾ ਅਤੇ ਅੰਦਰ ਨੂੰ ਕਰਕੇ ਫੇਰ ਉਹ ਭਾਅ ਜੀ ਰਜ਼ਾਈ ਹੈਗੀ ਹੈ ਕਿ ਖਰੋਟ ਹੈਗੇ ਜਿਹੜੇ ਭੰਨ ਕੇ ਸੌਂਦੇ
ਆਪਣੇ ਘਰ ਚ ਤੇ ਬੰਦਾ ਜਿੱਦਾਂ ਮਰਜ਼ੀ ਸੌਵੇ ਕਿਤੇ ਜਾ ਕੇ ਤੇ ਫਿਰ ਮੈਨੇਜ ਕਰਨਾ ਪੈਂਦਾ ਭਾਜੀ ਸਹੀ ਗੱਲ ਮਸਲਾ ਨਹੀਂ ਇਹ ਤੇ ਮਹਿਮਾਨ ਨਵਾਜ਼ੀ ਤੇ ਨਾ ਹੋਈ ਕਿ ਆਪ ਅੱਛੇ ਕੰਬਲ ਲੈ ਕੇ ਤੇ ਸਾਨੂੰ ਉਹ ਭੈੜੀਆਂ ਰਜ਼ਾਈਆਂ ਦੇ ਦਿੱਤੀਆਂ ਸਾਰੀਆਂ ਚੀਜ਼ਾਂ ਚੋਂ ਨਜ਼ਰ ਆ ਰਹੀਆਂ ਨਹੀਂ ਉਹ ਪ੍ਰਾਹੁਣੇ ਵੀ ਤੇ ਵੀਆਈਪੀ ਹੁੰਦੇ ਨੇ ਨਾ ਫਿਰ ਤੁਹਾਡੇ ਚਿਹਰੇ ਦੇ ਮੁਤਾਬਕ ਰਜ਼ਾਈਆਂ ਦਿੱਤੀਆਂ ਨੇ ਮੇਰੇ ਚਿਹਰੇ ਨੂੰ ਕੀ ਹੋਇਆ ਮਹਿਮਾਨ ਤੇ ਮਹਿਮਾਨ ਦਾ ਜਿਸ ਤਰ੍ਹਾਂ ਦਾ ਵੀ ਹੋਵੇ ਨਹੀਂ ਉਹ ਦੇਸੀ ਲੋਕ ਹੁੰਦੇ ਨੇ ਨਾ ਰਜ਼ਾਈ ਤੋਂ ਬਗੈਰ ਨਹੀਂ ਸੌਂਦੇ ਕਈ ਥੋੜੇ ਭਾਈ ਪੈਸੇ ਜੋੜ ਕੇ ਨਾ ਹਾਂਜੀ ਤੇ ਉਹ ਇੱਥੇ ਭਾਈ ਬਾਹਰ ਇਹ ਦੁਕਾਨ ਹੈਗੀ ਇੱਥੋਂ ਤੁਸੀਂ ਅੱਗੇ ਨਹੀਂ ਆਉਣਾ ਨੋਬਾਲ ਹੋ ਜਾਂਦਾ ਮਸਲਾ ਹੈ ਨਾ ਦੁਕਾਨ ਹੈਗੀ ਇੱਥੇ ਤੁਹਾਨੂੰ ਚੀਜ਼ਾਂ ਨਹੀਂ ਭਾਈ ਇਹ ਬਹਿਣ ਲਈ ਜਗ੍ਹਾ ਤੇ ਹੈ ਇਹ ਬਹਿਣ ਲਈ ਭਾਈ ਇੱਥੇ ਬਹਿ ਜਾਓ ਹਾਂਜੀ ਹੁਣ ਤੁਹਾਡੇ ਨਾਲ ਮੈਂ ਗੱਲ ਕਰਨੀ ਆ ਤੇ ਮੈਂ ਇੱਧਰ ਨੂੰ ਮੂੰਹ ਚਲੋ ਇੱਥੇ ਆ ਜਾਓ ਨਹੀਂ ਇੰਜ ਬਹਿ ਜਾਓ ਤੁਸੀਂ ਇਹ ਇੰਜ ਇੰਜ ਵੀ ਗਾਹਕ ਬਹਿ ਜਾਂਦਾ ਇੰਜ ਯਾਰ ਮੈਂ ਨਾਨ ਟਿੱਕੀ ਖਾਣੀ ਹੈ ਇੱਦਾਂ ਬੈਠੋ ਤੁਸੀਂ ਨਾਨ ਟਿੱਕੀ ਇੰਜ ਬਹਿ ਜਾਓ ਇੰਜ ਤੇ ਵੈਸੇ ਹੀ ਬੁਰਾ ਲੱਗਦਾ ਭਾਈ ਗਾਹਕ ਬੈਠਾ ਨਹੀਂ ਤੁਸੀਂ ਤੇ ਵੈਸੇ ਵੀ ਬੁਰੇ ਲੱਗਣ ਦਾ ਨਹੀਂ ਦੱਸੋ ਹੁਕਮ ਕਰੋ ਕੀ ਲੈਣਾ ਕੀ ਆਸ ਕੀ ਤੁਹਾਡੀ ਬਸ ਭਾਈ ਉਹ ਡਰੀਮ ਆ ਇੱਕ ਬੜਾ ਨਾ ਵੀ ਅੱਲਾ ਕਿਤੇ ਉਹ ਆਸ ਮੁਰਾਦ ਪੂਰੀ ਕਰ ਦੇਵੇ ਦੱਸੋਗੇ ਤੇ ਹੋਏਗੀ ਭਾਅ ਜੀ ਹੁਣ ਇੰਜ ਤੇ ਨਹੀਂ ਹੋਣਾ ਰੱਬ ਨੂੰ ਤਾਂ ਤੁਸੀਂ ਦੱਸੀ ਇਹਨਾਂ ਤੇ ਪੂਰੀ ਹੋ ਜਾਏਗੀ ਮੈਨੂੰ ਦੱਸੋ ਕੀ ਲੈਣਾ ਕੰਬਲ ਭਾਈ ਚਾਹੀਦਾ ਵੇ ਕੰਬਲ ਇਹ ਆਸ ਹੈ ਤੁਹਾਡੀ ਹਾਂਜੀ ਇਹ ਤੇ ਕੋਈ ਆਸ ਨਹੀਂ ਹੈਗੀ ਹੈ ਤੇ ਮਿਹਨਤ ਮਜ਼ਦੂਰੀ ਕਰਕੇ ਬੰਦਾ ਲੈ ਸਕਦਾ ਬੰਦੇ ਦੀ ਆਸ ਹੁੰਦੀ ਕਿ ਮੇਰਾ DHH ਘਰ ਹੋਵੇ ਜਾਂ ਆਸ ਹੁੰਦੀ ਮੇਰਾ ਪਲਾਜ਼ਾ ਹੋਵੇ ਜੀ ਅੱਲਾ ਕੋਲੋਂ ਤਾਂ ਵੱਡੀ ਚੀਜ਼ ਮੰਗਣੀ ਚਾਹੀਦੀ ਤੁਸੀਂ ਕੰਬਲ ਮੰਗ ਰਹੇ ਹਾਂ ਭਾਅ ਜੀ ਵੱਡੀ ਚੀਜ਼ ਹੀ ਆ ਡਬਲ ਪਲਾਈ ਦਾ ਮੰਗਿਆ ਅੱਲਾ ਕੋਲ ਬਹੁਤ ਅੱਛਾ ਡਬਲ ਬੈਠੋ ਤੁਹਾਨੂੰ ਕੰਬਲ ਦਿਖਾ ਦਿੰਦੇ ਬਹੁਤ ਅੱਛੀ ਅਫਰੂਕ ਇੱਧਰ ਆ ਜਾ ਤੂੰ ਉੱਤੇ ਚੜ੍ਹ ਚੜ੍ਹ ਕੇ ਮੈਲੀਆਂ ਕਰੀ ਜਾ ਚਦਰਾਂ ਕੰਬਲ ਲਿਆ ਕੇ ਦੇ ਭਾਅ ਦਿਖਾਓ ਨਵੇਂ ਕੰਬਲ ਨਹੀਂ ਆਏ ਜਿਹੜੇ ਉਹ ਲਿਆਓ ਬੈਠੋ ਭਾਅ ਜੀ ਚਾਹ ਪੀਣੀ ਬੋਤਲ ਦੋਵੇਂ ਸ਼ਿਆਵਾਂ ਮੰਗਾ ਲਓ ਨਹੀਂ ਇਹ ਤਾਂ ਵੈਸੇ ਹੀ ਪੁੱਛੀ ਦਾ ਹੁੰਦਾ ਅਖਲਾਕ ਨੂੰ ਤੁਸੀਂ ਅੱਗੋਂ ਆਰਡਰ ਹੀ ਦੇ ਤਾ ਬੜਾ ਭਾਅ ਜੀ ਤੁਹਾਡਾ ਅਖਲਾਕ ਅੱਛਾ ਵਾ ਇੱਧਰ ਆਓ ਭਾਅ ਜੀ ਤੁਹਾਡੀਆਂ ਰੋਜ਼ ਦਸ ਆ ਇਸ ਤਰ੍ਹਾਂ ਦੇ ਤੁਹਾਡਾ ਮਨ ਡੇਢ ਮਨ ਦੁੱਧ ਜ਼ਬਾਨੀ ਲੱਗਦਾ ਹੋਣਾ ਜਿੱਦਾਂ ਤੁਸੀਂ ਸਾਡਾ ਹੀ ਪੁੱਛਦੇ ਨਹੀਂ ਸਾਡੇ ਨਾਲ ਹੈਗੇ ਨੇ ਇੱਥੇ ਤੁਸੀਂ ਇਹ ਦੇਖ ਲਓ ਭਾਅ ਜੀ ਕੰਬਲ ਵੱਡੇ ਬਾਹਰ ਦਾ ਹੈਗਾ ਇਹ ਦੇਖੋ ਭਾਅ ਦੇਖੋ ਥੱਲੇ ਨਾ ਲਾਓ ਭਾਅ ਕੀ ਪਿਆ ਕਰਦੇ ਉਰੇ ਹੋ ਜਾਓ ਨਹੀਂ ਭਾਅ ਨਾ ਡਿਜ਼ਾਇਨ ਕੁਛ ਹੋਰ ਹੀ ਤਰ੍ਹਾਂ ਦਾ ਵਾ ਇਹ ਕਿਹੜਾ ਮੈਂ ਕੰਬਲ ਚੜਾਉਣਾ ਵਾ ਕਿਤੇ ਨਹੀਂ ਹੋਰ ਦਿਖਾ ਦਿੰਦੇ ਕੋਈ ਐਸੀ ਗੱਲ ਨਹੀਂ ਸਰ ਹੋਰ ਲੈ ਲਓ ਨਹੀਂ ਪਸੰਦ ਆਇਆ ਤੇ ਫਰੂਕ ਹੋਰ ਲਿਆ ਨਵਾਂ ਡਿਜ਼ਾਇਨ ਨਹੀਂ ਜਿਹੜਾ ਕਲਰ ਹੋਰ ਉਹ ਉਤਲਾ ਫੜ ਇਹ ਨਾਲ ਇਹ ਭਾਅ ਦੇ ਕਲਰ ਦੇ ਨਾਲ ਮੈਚ ਕਰਕੇ ਦੇਣਾ ਇਹ ਦੇਖ ਲਓ ਭਾਅ ਜੀ ਇਹ ਬੜਾ ਹੈਵੀ ਕੰਬਲ ਜੇ ਇਹਨੂੰ ਮੂੰਹ 'ਤੇ ਨਾ ਲੈਣਾ ਤੁਹਾਡਾ ਸਾਹ ਘੁੱਟਿਆ ਜਾਣਾ ਐਡਾ ਵਜ਼ਨੀ ਕੰਬਲ ਹੈ ਕੀ ਗੱਲ ਮੂੰਹ ਦੇ ਨਹੀਂ ਲੈਣਾ ਮੂੰਹ ਦੀ ਸਾਡੀ ਗਰੰਟੀ ਨਹੀਂ ਹੈਗੀ ਕੀ ਗੱਲ ਜਿੱਥੋਂ ਮੂੰਹ 'ਤੇ ਲੈਣਾ ਇਹਨੂੰ ਪਾੜ ਲਵਾਂ ਉੱਥੋਂ ਨਹੀਂ ਭਾਰਾ ਹੈਗਾ ਨਾ ਭਾਅ ਜੀ ਸਾਹ ਘੁੱਟਿਆ ਜਾਏਗਾ ਅਤੇ ਫਿਰ ਭਾਰਾ ਕਿ ਇਹ ਦੇਖੋ ਫਰੂਕ ਸਾਹਿਬ ਤੁਸੀਂ ਵੀ ਹੱਥ ਪਵਾਇਆ ਕਰੋ ਤਨਖਾਹ ਲੈਂਦੇ ਹੋ ਇੱਥੇ ਹੈਲੋ ਇਹ ਸੋਹਣਾ ਬਣਿਆ ਹੈਗਾ ਜੀ ਕਲਰ ਵੀ ਇਹ ਤਿਲਕਣਾ ਜਿਹਾ ਵਾ ਐਂ ਕਰਕੇ ਨਾ ਤੁਸੀਂ ਰੇਤ ਲਾ ਕੇ ਨਾ ਮੂੰਹ ਨੂੰ ਉੱਤੇ ਲੈ ਲੈਣਾ ਫਿਰ ਨਹੀਂ ਤਿਲਕਦਾ ਭਾਅ ਨੇ ਇੰਜ ਦੇ ਹੀ ਹੁੰਦੇ ਨੇ ਤਾਰ ਹੁਣ ਮੈਂ ਹੁਣ ਮਿੱਟੀ 'ਚ ਰੋਲ ਕੇ ਤੁਹਾਨੂੰ ਦੇਵਾਂ ਨਵੇਂ ਹੈਗੇ ਨੇ ਤੁਸੀਂ ਦੋ ਤਿੰਨ ਵਾਰੀ ਲੈਣਾ ਤੁਹਾਡੇ ਵਰਗਾ ਹੋ ਜਾਣਾ ਇਹਨੇ ਨਹੀਂ ਇਹ ਤਾਂ ਉੱਤੇ ਲਵਾਂਗੇ ਤਾਂ ਸਿਰਕ ਜਾਏਗਾ ਥੱਲੇ ਬੈੱਡ ਤੋਂ ਚੱਲ ਜਾਏਗਾ ਮਾੜਾ ਜਿਹਾ ਤੇ ਰਫ ਟਰਫ ਜਿਹਾ ਹੋਵੇ ਨਾ ਤੁਸੀਂ ਜਦੋਂ ਸੌਣਾ ਹੈਗਾ ਨਾ ਤੇ ਕਿਸੇ ਬੰਦੇ ਨੂੰ ਫੜ ਕੇ ਉਹਨੂੰ ਕਹਿਣਾ ਇੱਥੇ ਖਲੋਤਾ ਰਹਿ ਤਿਲਕਣ ਨਾ ਦਈਆ ਭਾਜੀ ਕੰਬਲ ਤੇ ਫਿਰ ਪਹਿਲੀ ਵਾਰੀ ਲੈਣ ਲੱਗੇ ਹੋ ਨਾ ਹਾਂਜੀ ਆ ਤੇ ਠੀਕ ਹੈਗਾ ਭਾਈ ਲਵੋ ਤੁਸੀਂ ਨਹੀਂ ਭਾਜੀ ਇਹ ਭਾਈ ਇਹ ਦੋ ਸ਼ੇਰਾਂ ਵਾਲਾ ਚਾਹੀਦਾ ਹੈ ਦੋ ਸ਼ੇਰਾਂ ਵਾਲਾ ਕੰਬਲ ਚਾਹੀਦਾ ਉਹ ਦੋ ਸ਼ੇਰਾਂ ਵਾਲਾ ਕੀ ਕਰਨਾ ਹੀ ਭਰਾਵਾ ਇੱਥੇ ਬੱਚਿਆਂ ਦੀ ਰੋਟੀ ਪੂਰੀ ਨਹੀਂ ਹੁੰਦੀ ਉਹਨਾਂ ਦਾ ਗੋਸ਼ਤ ਕਿੱਥੋਂ ਪੂਰਾ ਕਰੇਗਾ ਚਿੜੀਆ ਘਰ ਵਾਲੇ ਨਹੀਂ ਕੰਬਲ ਵਾਲੇ ਚਾਹੀਦੇ ਨਹੀਂ ਤੇ ਉਹ ਦੋ ਸ਼ੇਰਾਂ ਵਾਲਾ ਕੰਬਲ ਤੇ ਭਾਅ ਜੀ ਹੁਣ ਬੰਦ ਹੋ ਗਿਆ ਪਹਿਲੇ ਈਰਾਨ ਤੋਂ ਆਉਂਦੇ ਸਨ ਤੁਸੀਂ ਕੋਈ ਹਲਕੇ ਜਾਨਵਰ ਵਾਲਾ ਲੈ ਲਓ ਪਰਿੰਦੇ ਵਾਲਾ ਚਿੜੀਆਂ ਵਾਲਾ ਲੈ ਲਓ ਹਲਕੇ ਜਾਨਵਰ ਆਹੋ
ਨਹੀਂ ਉਹ ਕਹਿੰਦੇ ਪਿੱਛੇ ਹੁੰਦੇ ਆ ਭਾਰੇ ਹੁੰਦੇ ਆ ਉਹ ਬੱਚਿਆਂ ਵਾਸਤੇ ਨਾ ਚੰਗੇ ਹੁੰਦੇ ਆ ਉਹ ਭਾਈ ਦੋ ਸ਼ੇਰਾਂ ਵਾਲਾ ਕੰਬਲ ਸਵੇਰੇ ਪਤਾ ਲੱਗੇ ਕਿ ਤੂੰ ਬੱਚੇ ਦੀ ਲੱਤ ਸ਼ੇਰ ਦੇ ਮੂੰਹ ਚੋਂ ਛਡਾਉਂਦੇ ਆ ਐਵੇਂ ਇੱਕ ਅੱਧਾ ਤੇਰਾ ਬੱਚਾ ਖਾ ਜੂ ਸ਼ੇਰ ਘੈਂਟ ਯਾਰ ਘੈਂਟ ਤੁਸੀਂ ਹੋਰ ਲੈ ਲਓ ਕੋਈ ਸਿਰਾ ਬਾਈ ਇੱਕ ਸ਼ੇਰ ਵਾਲਾ ਦੇ ਦਿਓ ਨਹੀਂ ਸ਼ੇਰ ਵਾਲਾ ਖਤਮ ਹੋ ਗਿਆ ਹੁਣ ਪਹਿਲੇ ਆਉਂਦੇ ਸਾਨੂੰ ਹੁਣ ਨਹੀਂ ਸ਼ੇਰ ਵਿਕ ਗਈ ਹੁਣ ਤੇ ਬੜੇ ਬੜੇ ਆਲਾ ਚੱਲ ਪਿਆ ਚਲੋ ਦੇਖ ਲਓ ਮੰਗਵਾ ਲਓ ਕਿਤੋਂ ਮੈਂ ਉਹਦੀ ਦੇਰ ਬਹਿਣਾ ਨਹੀਂ ਇੱਥੇ ਬਹਿ ਜਾਓ ਤੁਸੀਂ ਇੱਧਰ ਕਿੱਧਰ ਆਉਂਦੇ ਹੋ ਜੀ ਫਰੂਕ ਹੋਰ ਦਿਖਾ ਭਾਈ ਸਾਡੀ ਜੌਬ ਹੈਗੀ ਅਸੀਂ ਜਿਹੜਾ ਕਹੋਗੇ ਤੁਹਾਨੂੰ ਦਿਖਾ ਦੇਵਾਂਗੇ ਲੇਕਿਨ ਦੋ ਸ਼ੇਰਾਂ ਵਾਲਾ ਨਾ ਲਵੋ ਅਗਰ ਤੁਹਾਨੂੰ ਸ਼ੇਰਾਂ 'ਚ ਸੌਣ ਦਾ ਸ਼ੌਕ ਹੈਗਾ ਨਾ ਅਤੇ ਚਿੜੀਆ ਘਰ ਜਿਹੜੇ ਪਿੰਜਰੇ 'ਚ ਦੋ ਸ਼ੇਰ ਨੇ ਨਾ ਉਹਦੇ 'ਚ ਵੜ ਕੇ ਸੌਂ ਜਾਓ ਆਹੋ ਤੁਹਾਨੂੰ ਸ਼ੇਰਾਂ ਦਾ ਸ਼ੌਕ ਹੈਗਾ ਇਹ ਦੇਖ ਲਓ ਭਾਈ ਨੂੰ ਇਹ ਤੁਹਾਡੇ ਕੱਪੜਿਆਂ ਨਾਲ ਵੀ ਮੈਚ ਕਰ ਰਿਹਾ ਇਹ ਦੇਖੋ ਇੱਥੋਂ ਤੁਹਾਨੂੰ ਚੀਜ਼ ਨਹੀਂ ਦੋ ਨੰਬਰ ਮਿਲੇਗੀ ਅੱਛਾ ਜੀ ਇੱਕ ਨੰਬਰ ਚੀਜ਼ ਇਹ ਦੇਖੋ ਕਿੰਨਾ ਵਜ਼ਨ ਹੈਗਾ ਇਹਦਾ ਦੱਸੋ ਇਹ ਦੇਖੋ ਐਡਵਰਟਾਈਜ਼ਮੈਂਟ ਪ੍ਰੋਪਰ ਐਡਵਰਟਾਈਜ਼ਮੈਂਟ ਕਰਨਗੇ ਇਹ ਨਹੀਂ ਕਿ ਉਈ ਛੱਡੀ ਜਾਓ ਗੱਲਾਂ ਇੱਦਾਂ ਨਹੀਂ ਚੱਲਦਾ ਸਮਾਨ ਖੋਲ ਕੇ ਦਿਖਾ ਰਹੇ ਨਾਲੇ ਪ੍ਰੋਪਰ ਦੁਕਾਨ ਦਾ ਵੀ ਦੱਸ ਰਹੇ ਆ ਸ਼ੋਪ ਇੱਥੇ ਆ ਇੱਦਾਂ ਵਾ ਠੀਕ ਆ ਆਹ ਇੱਥੇ ਸਟੱਫ ਪਿਆ ਵਾ ਇਹ ਚੀਜ਼ ਮਿਲਦੀ ਆ ਕੰਪਨੀ ਵੀ ਦੱਸ ਰਿਹਾ ਕਿਹੜੇ ਬ੍ਰਾਂਡ ਦੀ ਇੱਥੋਂ ਚੀਜ਼ ਮਿਲਦੀ ਆ ਫਨੀ ਕੰਟੈਂਟ ਨਾਲ ਦੀ ਨਾਲ ਪੈਰਲਲ ਚੱਲਦਾ ਪਿਆ ਇਹ ਨਹੀਂ ਕੋਈ ਇੱਕ ਚੀਜ਼ ਹੀ ਚੱਲੀ ਜਾ ਰਹੀ ਐਡ ਹੀ ਹੋਈ ਜਾ ਰਹੀ ਆ ਜਾਂ ਫਨੀ ਨਹੀਂ ਚੱਲਦਾ ਪਿਆ ਕਮੇਡੀ ਨਹੀਂ ਹੋ ਰਹੀ ਕਮੇਡੀ ਵੀ ਪੈਰਲਲ ਐਡ ਵੀ ਪੈਰਲਲ ਜੈਨੂਅਨ ਕਰਦੇ ਆ ਲੱਗਦੀ ਨਹੀਂ ਵੀ ਇਕੱਲੀ ਐਡ ਕਰਨ ਲਈ ਵੀਡੀਓ ਬਣਾਈ ਗਈ ਆ ਬਿਲਕੁਲ ਵੀ ਨਹੀਂ ਲੱਗਦਾ ਕੀ ਹੈ ਗਰਮ ਨਹੀਂ ਕੋਈ ਐਡਾ ਭਾਈ ਹੁਣ ਤੁਹਾਨੂੰ ਅੱਗ ਲਾ ਦਈਏ ਅਸੀਂ ਇੰਨਾ ਕੀ ਗਰਮ ਹੋ ਗਿਆ ਵਿੱਚ ਰਹੋਗੇ ਦੋ ਮਿੰਟ ਤੇ ਗਰਮ ਹੋਣਾ ਹੈ ਨਾ ਮਤਲਬ ਕਿ ਅਸੀਂ ਗਰਮ ਗਰਮ ਮਤਲਬ ਕੜਾਈ ਚੋਂ ਕੱਢਣ ਦੇ ਆ ਕੋਰੀਅਨ ਨੇ ਭਾਈ ਸਾਰੇ ਕੰਬਲ ਨਹੀਂ ਭਾਈ ਨੇ ਕੋਰੀਆ ਦਾ ਮੈਂ ਨਹੀਂ ਲੈਣਾ ਕਿਉਂ ਜੀ ਉਹਦੇ ਕੁੱਤੇ ਮਾਰ ਕੇ ਖਾਂਦੇ ਯਾਰ ਉਹਨਾਂ ਦਾ ਹੈਡ ਕੇ ਗਿਆ ਇਹਦੇ 'ਚ ਕਿਹੜਾ ਕੁੱਤਾ ਵੜ ਗਿਆ ਇਹ ਤਾਂ ਸਾਰੇ ਉਹਨਾਂ ਦੀ ਪ੍ਰੋਡਕਟ ਹੈਗੀ ਹੈ ਤੁਹਾਨੂੰ ਪਤਾ ਭਾਈ ਜਦੋਂ ਮੋਟਰਵੇ ਬਣੀ ਸੀ ਇੱਕ ਕੁੱਤਾ ਨਹੀਂ ਉਹਨਾਂ ਨੇ ਛੱਡਿਆ ਪਿੰਡ ਦਾ ਅਤੇ ਉਹਨਾਂ ਦੇ ਹੱਥ ਦਾ ਅਸੀਂ ਘਰ ਕਿੱਦਾਂ ਕੰਬਲ ਲੈ ਲਈ ਇੱਕ ਨਹੀਂ ਛੱਡਿਆ ਤਾਂ ਤੂੰ ਕਿੱਦਾਂ ਤੁਰਿਆ ਫਿਰਦਾ ਚਲੋ ਕੋਈ ਨਹੀਂ ਭਾਈ ਨੂੰ ਹੋਰ ਕੋਈ ਦਿਖਾ ਕੋਈ ਇੱਕ ਅੱਧੇ ਸ਼ੇਰ ਵਾਲਾ ਹੀ ਦਿਖਾ ਦਿਓ ਉਹ ਸ਼ੇਰ ਵਾਲਾ ਨਹੀਂ ਹੈਗਾ ਭਾਅ ਜੀ ਤੂੰ ਤਮਾਸ਼ਾ ਕਰਨਾ ਹੈਗਾ ਯਾਰ ਸ਼ੇਰ ਸਾਡੇ ਕੋਲ ਕਿੱਥੋਂ ਦੋ ਸ਼ੇਰਾਂ ਵਾਲੇ ਪਹਿਲੇ ਕੰਬਲ ਆਉਂਦੇ ਸੀ ਹੁਣ ਨਹੀਂ ਉਹ ਬੱਚਿਆਂ ਦੀ ਜ਼ੇਦਾ ਨਾ ਕਹਿੰਦੇ ਆ ਵੀ ਚਿੜੀਆ ਘਰ ਨਾ ਹੀ ਜਾਣਾ ਪਵੇ ਘਰ ਹੀ ਜਰਾ ਇੰਜੋਏ ਕਰ ਲੈਣਗੇ ਨਿਆਣੇ ਅਤੇ ਤੂੰ ਇੱਕ ਅੱਧੇ ਮੁੰਡੇ ਦਾ ਨਾਂ ਹੀ ਰੱਖ ਲੈਂਦਾ ਸ਼ੇਰੂ ਸ਼ੇਰੂ ਕਿਹਾ ਕਰ ਆਪਣੇ ਮੁੰਡਿਆਂ ਨੂੰ ਉਹਨਾਂ ਦੀ ਖੁਆਇਸ਼ ਪੂਰੀ ਹੋ ਜਾਏਗੀ ਨਹੀਂ ਉਹ ਕਹਿੰਦੇ ਸੀ ਇੱਥੋਂ ਮਿਲ ਜਾਂਦਾ ਵਾ ਹੁਣ ਇੱਕ ਕੋਰੀਅਨ ਨਹੀਂ ਚਾਹੀਦਾ ਤੁਹਾਨੂੰ ਨਹੀਂ ਭਾਈ ਨੂੰ ਤੁਸੀਂ ਰਜ਼ਾਈ ਲੈ ਲਓ ਫਿਰ ਰਜ਼ਾਈ ਲੈ ਲਓ ਰਜ਼ਾਈਆਂ ਕਿਹੜੀਆਂ ਔਰ ਰਜ਼ਾਈ ਰਜ਼ਾਈ ਦਾ ਖਾਣਾ ਪੂਰਾ ਸੈੱਟ ਹੈਗਾ ਭਾਈ ਨੂੰ ਉਹਨਾਂ ਤੱਕੀਏ ਵੀ ਨੇ ਸਿਰਹਾਣੇ ਵੀ ਨੇ ਜੀ ਅਤੇ ਇਹ ਦੇਖ ਲਓ ਇਹ ਜੇ ਕਹਿੰਦੇ ਹੋ ਤਾਂ ਖੋਲ੍ਹ ਕੇ ਵਿਖਾ ਦਿੰਦੇ ਤੁਹਾਨੂੰ ਨਹੀਂ ਕੋਈ ਖੁੱਲ੍ਹੀ ਹੈਗੀ ਰਜ਼ਾਈ ਤਾਂ ਉਹੀ ਦਿਖਾ ਦਿਓ ਇੰਨੀ ਉਹ ਖੁੱਲ੍ਹੀ ਭਾਅ ਜੀ ਰਜ਼ਾਈ ਹੈ ਕਿ ਚੀਨੀ ਹੈਗੀ ਹੈ ਜਾਂ ਮਿਰਚਾਂ ਹੈਗੀਆਂ ਨੇ ਭਾਅ ਜੀ ਖੁੱਲ੍ਹੀਆਂ ਦੇ ਦਿਓ ਸਾਨੂੰ ਰਜ਼ਾਈ ਇੰਜ ਮੈਂ ਇੰਝ ਕਹਿੰਦੇ ਹਾਂ ਵੀ ਇਹਦੇ 'ਚੋਂ ਮੈਂ ਖੋਲ੍ਹਣੀ ਹੈ ਇਹ ਖੋਲ੍ਹੋ ਫਰੂਕ ਸਾਹਿਬ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ ਤੈਨੂੰ ਫਰੂਕ ਸਾਹਿਬ ਬੜੇ ਵਧੀਆ ਬਨਕਾਰ ਨੇ ਅੱਛਾ ਜੀ ਗਾਜ਼ੀਆਬਾਦ ਰਹਿੰਦੇ ਨੇ ਹੈਲੋ ਤੁਸੀਂ ਕਿੱਥੋਂ ਆਏ ਭਾਅ ਜੀ ਮੈਂ ਭਾਅ ਜੀ ਆ ਧਰਮਪੁਰੇ ਹਾਂ ਧਰਮਪੁਰੇ ਹੋ ਹੈਲੋ ਜੀ ਇਹ ਰਜ਼ਾਈ ਬਹੁਤ ਵਧੀਆ ਹੈਗੀ ਜੀ ਆਹ ਦੇਖੋ ਬਾਕੀ ਕੁਆਲਿਟੀ ਲੰਬਾਈ ਛੋਟੀ ਆ ਭਾਈ ਨੂੰ ਤੁਹਾਨੂੰ ਪਤਾ ਮੇਰਾ ਕੱਦ ਘੱਟ ਹੈ ਮਤਲਬ ਤੁਸੀਂ ਨੌ ਗਜ਼ੇ ਦੇ ਸਾਰੀ ਟੱਬਰ ਛੋਟੀ ਕਿੱਥੋਂ ਹੈਗੀ ਇਹ ਹੀ ਰਜ਼ਾਈਆਂ ਨੇ ਫੁੱਲ ਸਾਈਜ਼ ਹੈ ਇਹਨੂੰ ਭਾਵੇਂ ਇੱਧਰੋਂ ਵੀ ਭੰਨ ਥੱਲਿਓਂ ਭੰਨ ਬਿਲਕੁਲ ਸਹੀ ਹੈ ਭੰਨ ਮਤਲਬ ਫੋਲਡ ਕਰਕੇ ਚਾਹੇ ਇੱਧਰੋਂ ਵੀ ਫੋਲਡ ਕਰ ਲਾ ਚਾਹੇ ਉੱਧਰੋਂ ਵੀ ਫੋਲਡ ਕਰ ਲਾ ਉਹ ਕਹਿ ਰਹੀ ਕੀ ਹੈ ਇਹ ਕੀ ਹੈ ਗਰਮ ਨਹੀਂ ਗਰਮ ਭਾਅ ਜੀ ਹੁਣ ਤੁਹਾਨੂੰ ਇੱਥੇ ਤੱਤਾ ਸਰੀਆ ਕਰਕੇ ਲਾਈਏ ਤਾਂ ਪਤਾ ਲੱਗੇਗਾ ਗਰਮ ਭਾਅ ਜੀ ਗਰਮਾਇਸ਼ ਇਨਸਾਨ 'ਚ ਹੁੰਦੀ ਹੈ ਰਜ਼ਾਈ 'ਚ ਨਹੀਂ ਹੁੰਦੀ ਤੁਸੀਂ ਇਹਦੇ 'ਚ ਸੌਵੋਗੇ ਤੁਹਾਡੀ ਤਪਸ਼ ਨਾਲ ਇਹਨੇ ਗਰਮ ਹੋਣਾ ਹੋਰ ਮੈਂ ਵਿੱਚ ਹੀਟਰ ਕਾਹਦਾ ਗਰਮ ਹੋਣਾ ਮੈਂ ਮੈਨੂੰ ਮੈਂ ਰਜ਼ਾਈ ਦੇ ਨਾਲ ਤੈਨੂੰ 10 ਕਿਲੋ ਕੋਲੇ ਦੇ ਰਿਹਾ ਮੈਂ ਗਰਮ ਤੁਸੀਂ ਇੰਝ ਲਾ ਕੇ ਵੇਖਣ ਦੇ ਵੀ ਨਹੀਂ ਹੈ ਤਾਂ ਭਾਰੀ ਆ ਲੇਕਿਨ ਲੈਂਥ ਵੀ ਐਡੀ ਕੋਈ ਨਹੀਂ ਜ਼ਿਆਦਾ ਅਤੇ ਲੈਂਥ ਕਰ ਦਿਆਂਗੇ ਉਹ ਜੋ ਕਿ ਮਸ਼ੀਨ ਪਈ ਹੈ ਕਿੰਨੀ ਲੈਂਥ ਹੈ ਤੇਰੀ 41-42 ਬੱਤੀ ਵੇਸਟ ਆ ਮੇਰੀ ਉਸ ਹਿਸਾਬ ਨਾਲ ਦੇ ਦਿਓ ਮਾਰੋ ਪੈਂਟਾਂ ਦੀ ਦੁਕਾਨ ਨਹੀਂ ਹੈਗੀ ਉਹ 32 ਵੇਸਟ ਹੈ ਪੈਂਟ ਪੈਂਟ ਬੱਚੇ ਕਿੰਨੇ ਆਪਣੇ ਬੱਚੇ ਮੇਰੇ 8 ਹੈਗੇ ਭਾਅ ਫਿਰ ਇਹ ਘੱਟ ਹੈਗੀ ਹੈ ਰਜ਼ਾਈ
ਦੋ ਲਵੋ ਫਿਰ ਇੱਕ ਹੀ ਚਾਰ ਚਾਰ ਬੱਚੇ ਤੇ ਆਣਨਾ ਤੁਹਾਡੇ ਬੱਚੇ ਸਾਰੇ ਤੁਹਾਡੇ ਨਾਲ ਸੌਂਦੇ ਨੇ ਹਾਂਜੀ ਅੱਠੇ ਦੇ ਅੱਠੇ ਹੀ ਨਹੀਂ ਲੈਦਾ ਸੌਂਦੇ ਬੈੱਡ ਤੇ ਅੱਛਾ ਮੈਂ ਕਿਹਾ ਜੇ ਅਗਰ ਤੁਹਾਡੇ ਨਾਲ ਸੌਂਦੇ ਫਿਰ ਰਜ਼ਾਈ ਦੀ ਲੋੜ ਹੀ ਨਹੀਂ ਤੁਹਾਡਾ ਆਪਣਾ ਬੜਾ ਸੇਕ ਹੈਗਾ ਭਾਜੀ ਰਜ਼ਾਈ ਦੀ ਲੈਂਥ ਚਲੋ ਬੇਮਤਲਬ ਤੋਂ ਨੀ ਹੋਈ ਨਕਲੀ ਜਿਹੀਆਂ ਗੱਲਾਂ ਨੀ ਹੈਗੀਆਂ ਪ੍ਰੋਪਰ ਦਿੰਦੇ ਆ ਯਾਰ ਇੱਕਦਮ ਮਤਲਬ ਦੁਕਾਨ ਤੋਂ ਬਾਹਰ ਚੱਲ ਹਾਂ ਉਹ ਦੁਕਾਨ ਦੇ ਅੰਦਰ ਆਈ ਜਾਂਦਾ ਨਾ ਕਿ ਚੱਲ ਤੂੰ ਬਾਹਰ ਚੱਲ ਉਹ ਕਹਿੰਦਾ ਇੱਧਰ ਮੂੰਹ ਕਰਕੇ ਗੱਲ ਕਰਾਂ ਫਿਰ ਤੇਰੇ ਨਾਲ ਫਿਰ ਰਜਾਈ ਕਰਨੀ ਕਹਿੰਦਾ ਸਰੀਆ ਪਾ ਦਾ ਫਿਰ ਤੇਰੀ ਹੈ ਨਾ ਮਤਲਬ ਘੈਂਟ ਯਾਰ ਘੈਂਟ ਚੀਜ਼ ਨੈਕਸਟ ਲੈਵਲ ਇਹ ਚੀਜ਼ਾਂ ਦੇਖੇ ਕਰੋ ਯਾਰ ਨਾਲ ਸਟ੍ਰੈਸ ਲੈਵਲ ਲੋ ਹੁੰਦਾ ਡਿਪਰੈਸ਼ਨ ਤੁਹਾਡਾ ਸਹੀ ਹੋਊਗਾ ਮੈਡੀਸਨ ਦਾ ਕੋਈ ਸਹਾਰਾ ਨਹੀਂ ਲੈਣਾ ਪਊ ਕਿਸੇ ਫਿਜ਼ੀਓਥੈਰੇਪਿਸਟ ਦਾ ਸਹਾਰਾ ਨਹੀਂ ਲੈਣਾ ਪਊਗਾ ਬਿਲਕੁਲ ਕੀ ਆ ਯਾਰ ਸਿਰਫ ਲਾਈਕ ਤੇ ਸਬਸਕ੍ਰਾਈਬ ਕਰਨਾ ਬਾਕੀ ਸ਼ੇਅਰ ਤੁਸੀਂ ਅੱਗੇ ਆਪਣੇ ਕਰ ਹੀ ਦੇਣੀ ਸਹੀ ਹੈ ਵੀਡੀਓ ਬਾਕੀ ਜ਼ਿਆਦਾ ਵੱਡੀ ਨਹੀਂ ਕਰਦੇ ਵੀਡੀਓ ਬਾਕੀ ਹੈਸ਼ਟੈਗ ਜ਼ਰੂਰ ਯੂਜ਼ ਕਰੋ ਵੱਧ ਤੋਂ ਵੱਧ ਤੇ ਟਵਿੱਟਰ ਤੇ ਵੱਧ ਤੋਂ ਵੱਧ ਅਕਾਊਂਟ ਬਣਾਓ ਤੇ ਹੈਸ਼ਟੈਗ ਯੂਜ਼ ਕਰੋ ਜਸਟਿਸ ਐਂਡ ਜਸਟਿਸ ਫੋਰ ਸਿੱਧੂ ਮੂਸੇਵਾਲਾ ਬਾਕੀ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ ਪ੍ਰੈਸ ਦੀ ਬੈਲ ਆਈਕਨ ਤੇ ਆਲ ਤੇ ਕਰ ਦਿਓ ਕਲਿੱਕ ਤਾਂ ਵੀਡੀਓ ਤੁਹਾਨੂੰ ਨਾਲ ਪਤਾ ਲੱਗ ਸਕੇ ਮਿਲਦੇ ਆ ਅਡੀਓਜ਼ ਅਮੀਗੋ।